किरत करो नाम जपो शुरुआत करो वाहिगुरु की बंदगी तो गुरु साहब कहते नाम जपन फिर दसा नौवां की किरत कमाई करो जो भी करते हैं महाराज कहते किरत कोई भी माड़ी कई कहते सेवा वास्ते गुरु साहबां ने आखिया ही नहीं सेवा वास्ते पंजवें पातशाह लाहौर दे विच काल पै गया सी आप हथी जाके सेवा करदे रहे अठवें पातशाह महाराज दिल्ली विखे चेचक फैली हुई सी आप दुख वडाउंदे रहे रोगियां दे इसे तरह बेअंत गुरसिखां ने सेवा कीती मनुखता दी सेवा लोड़वंदां दी सेवा जिन्हां नूं जरूरत सी उन्हां दी जा जाके सेवा कीती एक कोड़ी नूं चक्की जांदे सी प्यो सी उन्हां दा उहदे पुत्तर लई जांदे तरन तारन साहिब कोल दी लंघण लगे गुरु अर्जन देव महाराज कहिंदे किन्नूं लई जांदे हो कहिंदे साडा बापू है कहिंदे कित्थे लै के चले हो ਕਹਿੰਦੇ ਕਿਤੇ ਛੱਡ ਕੇ ਆਉਂਦੇ ਹਾਂ ਜਾਂ ਕਿਸੇ ਨਦੀ ਨਾਲੇ ਦਰਿਆ 'ਚ ਸਿੱਟ ਕੇ ਆਉਂਦੇ ਹਾਂ ਕੋਟ ਦਾ ਰੋਗ ਹੋ ਗਿਆ ਹੋਰਾਂ ਨੂੰ ਵੀ ਲਾਊ ਛੂਤ ਦੀ ਬਿਮਾਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸਮਝੋ ਤੁਹਾਡੇ ਵੱਲੋਂ ਤਾਂ ਮਰਿਆ ਹੀ ਹੈ ਇੱਥੇ ਛੱਡ ਜਾਓ ਸਾਡੇ ਕੋਲ ਘਰ ਨੂੰ ਤੁਰ ਜਾਓ ਆਪਣੇ ਕੋਲ ਰੱਖ ਲਿਆ ਆਪਣੇ ਹੱਥੀਂ ਸੇਵਾ ਕਰਦੇ ਰਹੇ ਤਰਨ ਤਾਰਨ ਸਾਹਿਬ ਬਹੁਤ ਵੱਡਾ ਕੋੜਖਾਨਾ ਬਣਾਇਆ ਗੁਰੂ ਸਾਹਿਬਾਂ ਨੇ सेवा दा संकल्प दिता सतगुरां ने अज अपने आप नूं आपां समझदे आं हर एक नूं बनाउण वाले भावे कोई साधु है बाबा है संत है भाई साहब है वीर है उहनूं बनाउण वाली संगत ही है जदों संगत ते दुबधा पैंदी है कोई कुदरती आफत आउंदी है फिर बंदा सेवा करन वास्ते तैयार नहीं कहिंदे वोटां नहीं पाईआं मैनूं जे वोटां च खड़ेगा तो पौणगे ये सरकार दे काम ने जे सरकार ना करे फिर उन्हां दे काम ने जिन्हां नूं संगतां ने एडे उच्चे अहुदिआं ते पहुंचाया उन्हां दे कारज ने भावें जिहड़े हड़ आए सरकारी आफत सी कुदरती तां नहीं डैमां चों पाणी छड्डिआ गिआ पहलां प्रबंध नहीं कीते गए सरकारी मारा सन जे सरकार सुध नहीं लैंदी सरकार नहीं बौड़दी तां उस वेले अपने भाईचारे नूं रल मिल के सारिआं नूं सेवा करनी चाहीदी कई फोटोआं कहिंदे खिचाई जांदे पैसे खाई जांदे वी इक कोले जे सेवा वास्ते 10 लख आया जे उहने 9 लख लाया 1 लख अपने जथेबंदी वास्ते कपड़े लीड़े होर चीजां वास्ते रख्या है ते इहदे विच भाई वड्डी गल केड़ी 9 लख तां उहने सेवा दे उत्ते ला दित्ता ना 9 लख हुण जथेबंदियां जदों चलदियां उदों पता लगदा है कि आप भी उत्थे माया दी लोड़ पैंदी है संगतां नूं लै के जाणा कई वार रस्त सीधा घट जांदा है पल्यों खरीदना उत्थे भी 2-4 लख इकट्ठा बैंक दे विच पिया होना चाहीदा जिन्हें आप गुरु साहिब कहिंदे आप ना दे चुल्लू भर पानी तेहे निंदा जिह गंगा आनी कहिंदे जिहड़ा इक चुल्लू पानी दी नहीं ना पियांदा किसे नूं उहनां नूं निंददा जिहड़े वड्डे वड्डे परोपकार दे कारज करदे वड्डे वड्डे ਪਰਉਪਕਾਰ ਦੇ ਕਾਰਜ ਕਰਦੇ ਇੱਥੇ ਗੰਗਾ ਦੀ ਉਦਾਹਰਨ ਦਿੱਤੀ ਹੈ ਵੀ ਜਿਹੜਾ ਗੰਗਾ ਲੈ ਕੇ ਆਇਆ ਉਹਦੀ ਨਿੰਦਿਆ ਕਰ ਰਿਹਾ ਗੰਗਾ ਤੋਂ ਭਾਵ ਜਿਹੜੇ ਵੱਡੇ ਵੱਡੇ ਕਾਰਜ ਕਰਦੇ ਬੰਦਾ ਉਹਨਾਂ ਨੂੰ ਮਾੜਾ ਕਹਿ ਰਿਹਾ ਆਪ ਇੱਕ ਚੂਲੀ ਪਾਣੀ ਦੀ ਪਿਆਉਣ ਵਾਸਤੇ ਵੀ ਤਿਆਰ ਨਹੀਂ ਇਹ ਲੋਕ दीवान साई दे लोक ही माया देने वाले लोक ही गफे देने वाले लोक इकट्ठे होके आउंदे तां लीडर आउंदे भी इहदे नाल इन्नी संगत है इन्नी दुनिया इह लोकां दे सिर ते संगतां दे सिर ते इह माण मिलदा है वड्याई मिलदी है जिहदे कोल 2 बंदे ना ना आउण फिर पिंड दा कुत्ता भी पुछण नहीं आउंदा एक उदाहरण
ਕਹਿੰਦੇ ਬੜਾ ਤਕੜਾ ਮੀਆਂ ਸੀ, ਬੜੇ ਪੈਸੇ ਸੀ ਉਹਦੇ ਕੋਲ, ਬੜੇ ਹਰ ਜਿਹਨੂੰ ਲੋੜ ਹੁੰਦੀ ਪਹੁੰਚ ਜਾਂਦਾ। ਉਹਨੇ ਇੱਕ ਕੁੱਤੀ ਰੱਖੀ ਹੋਈ ਸੀ, ਕੁਦਰਤੀ ਕਿਸੇ ਤਰੀਕੇ ਉਹ ਕੁੱਤੀ ਚੜ੍ਹਾਈ ਕਰ ਗਈ, ਮਰ ਗਈ। ਬਸ ਫਿਰ ਕਿਹੜਾ, ਵੱਡੇ ਵੱਡੇ ਲੀਡਰ ਵੀ ਅਫਸੋਸ ਕਰਨ ਵਾਸਤੇ ਆਏ, ਸਾਰਾ ਪਿੰਡ ਢੁੱਕਿਆ ਅਫਸੋਸ ਕਰਨ ਵਾਸਤੇ। ਗਰੀਬ ਦਾ ਬਾਪੂ ਮਰ ਜਾਏ ਤਾਂ ਨਹੀਂ ਜਾਂਦਾ, ਸਾਰਾ ਪਿੰਡ ਪਹੁੰਚਿਆ। ਤੇ ਜਦੋਂ ਸਮਾਂ ਲੰਘ ਕੇ ਮੀਆਂ ਦੀ ਮੌਤ ਹੋਈ, ਉਦੋਂ ਕੋਈ ਵੀ ਨਹੀਂ ਗਿਆ, ਉਦੋਂ ਨਹੀਂ ਕੋਈ ਵੀ ਗਿਆ। ਕਿਉਂ? ਕਹਿੰਦੇ ਵੀ ਲੋੜ ਤਾਂ ਆਪਾਂ ਨੂੰ ਮੀਆਂ ਤੱਕ ਸੀ, ਇਹ ਸੇਠ ਤੱਕ ਸੀ, ਮੀਆਂ ਮੁਸਲਮਾਨ ਨੂੰ ਕਹਿ ਦਿੰਦੇ, ਇਹ ਮੀਆਂ ਤੱਕ ਆਪਾਂ ਨੂੰ ਲੋੜ ਸੀ, ਹੁਣ ਮੀਆਂ ਹੀ ਨਹੀਂ ਰਿਹਾ ਤੇ ਪੈਸੇ ਕਿਹਦੇ ਤੋਂ ਲਵਾਂਗੇ, ਸਹਾਇਤਾ ਕਿਹਦੇ ਤੋਂ ਲਵਾਂਗੇ। ਮੀਆਂ ਦੀ ਮਰ ਗਈ ਕੁੱਤੀ, ਸਾਰੀ ਦੁਨੀਆ ਢੁੱਕੀ, ਜਦੋਂ ਮਰਿਆ ਮੀਆਂ ਤੇ ਕਿਸੇ ਬਾਤ ਨਾ ਪੁੱਛੀ। ਕਿਸੇ ਵਿਦਵਾਨ ਨੇ ਦੋ ਬੋਲ ਲਿਖੇ, ਉਹਦੀ ਕੁੱਤੀ ਮਰੀ ਸਾਰੀ ਦੁਨੀਆ, ਮੀਆਂ ਆਪ ਮਰਿਆ ਕੋਈ ਵੀ, ਵੀ ਉਹ ਤਾਂ ਆਪ ਹੀ ਮਰ ਗਿਆ, ਹੁਣ ਚਾਰ ਪੈਸੇ ਕਿੱਥੋਂ ਮਿਲਦੇ। ਕਹਿਣ ਤੋਂ ਭਾਵ ਹੈ ਜਿਹੜੇ ਅਹੁਦੇ ਮਰਦਵੇ ਵਡਿਆਈਆਂ ਮਿਲਦੀਆਂ ਨੇ, ਇਹ ਸਾਧ ਸੰਗਤ ਜੀ ਇਹ ਤੁਹਾਡੇ ਸਿਰ ਤੇ ਹੀ ਆ। ਵੱਡੇ ਵੱਡੇ ਮੰਤਰੀ ਵੇਖੇ ਆ ਬਾਜ਼ਾਰਾਂ ਦੇ ਵਿੱਚ ਤੁਰੇ ਫਿਰਦੇ ਇਕੱਲੇ, ਜਦੋਂ ਅਹੁਦੇ ਹੁੰਦੇ ਆ 100 ਬੰਦਾ ਅੱਗੇ 100 ਬੰਦਾ ਪਿੱਛੇ, 10 ਗੱਡੀਆਂ ਪਿੱਛੇ ਦੜ ਦੜ ਕਰਦੀਆਂ, 10 ਅੱਗੇ। ਜਦੋਂ ਅਹੁਦਾ ਹੁੰਦਾ, ਜਦੋਂ ਅਹੁਦਾ ਗਿਆ, ਸਰਕਾਰ ਬਦਲ ਗਈ, ਉਹੀ ਘਰੇ ਇਕੱਲੇ ਹੀ ਚਾਹ ਪੀ ਜਾਂਦਾ ਹੁੰਦਾ। ਪਹਿਲਾਂ ਕਹਿੰਦਾ ਟਾਈਮ ਨੀ, ਚੰਡੀਗੜ੍ਹ ਆ ਜਾਇਓ। ਬੰਦਾ ਚੰਡੀਗੜ੍ਹ ਕੇ ਜਾਂਦਾ, ਕਹਿੰਦਾ ਦਿੱਲੀ ਆ ਜਾਇਓ, ਸ਼ੁਕਰ ਹੈ ਜੇ ਇਹ ਨਹੀਂ ਕਹਿ ਦਿੰਦਾ ਵੀ ਮਗਰ ਕੈਨੇਡਾ ਆ ਜਾਇਓ। ਤੇ ਉਦੋਂ ਫਿਰ ਵਿਹਲਾ ਹੀ ਬੈਠਾ ਘਰੇ ਪਾਰਕ ਦੇ ਵਿੱਚ, ਆਈ ਜਾਓ, ਦੱਸੋ ਭੋਗ ਕਿਹਦਾ ਪੈਣਾ, ਦੱਸੋ ਕਿਹੜੇ ਖੰਡ ਪਾਠ ਤੇ ਜਾਣਾ, ਦੱਸੋ ਕਿਹੜੀ ਕਬਰ ਦੇ ਉੱਤੇ ਲੰਗਰ ਲੱਗਣਾ ਹੈ। ਹੁਣ ਵਿਹਲੇ ਹੀ ਕਰਤਾ ਵਿਹਲਾ ਲੋਕਾਂ ਨੇ। ਇਹ ਜਿਹੜੇ ਅਹੁਦੇ ਮਰਤਬੇ ਮਿਲਦੇ ਹੈ ਨਾ, ਕਹਿਣ ਤੋਂ ਭਾਵ ਹੈ ਇਹ ਦੇਣ ਵਾਲੇ ਸਾਰੇ ਤੁਸੀਂ ਹੀ ਹੋ, ਤੁਹਾਡੇ ਸਿਰ ਤੇ। ਤੇ ਜੇ ਕੋਈ ਤੁਹਾਡੀ ਹੋਈ ਸੇਵਾ ਨਾ ਕਰੇ, ਦੁਨੀ ਦੇ ਹੀ ਕੰਮ ਨਾ ਆਵੇ। ਮਹਾਰਾਜ ਕਹਿੰਦੇ ਘਾਲ ਖਾਏ ਕਿਸ ਹੱਥੋਂ ਦੇ, ਨਾਨਕ ਰਾਹ ਪਛਾਣੇ ਵੰਡ, ਨਾਨਕ ਰਾਹ ਪਛਾਣੇ ਸੇ ਵੰਡ ਛਕੋ, ਵੰਡ ਛਕੋ ਦਾ ਇਹੀ ਅਰਥ ਬਣਦਾ, ਵੰਡ ਛਕੋ। ਵੀ ਕੋਲ ਹੈ ਜੇ ਰਤੀ ਤਾਂ ਕਿਸੇ ਹੋਰ ਨੂੰ ਵੀ ਵੰਡ ਕੇ ਦੇ, ਹੋਰ ਦੀ ਵੀ ਸਹਾਇਤਾ ਕਰ, ਜਿਹੜਾ ਪਿੱਛੇ ਰਹਿ ਗਿਆ, ਪਛੜ ਗਿਆ, ਉਹਦੀ ਵੀ ਸਹਾਇਤਾ ਕਰ, ਵੰਡ ਛਕਣ ਦਾ ਇਹੀ ਅਰਥ ਬਣਦਾ। ਤੀਜੇ ਪਾਤਸ਼ਾਹ ਮਹਾਰਾਜ ਦੇ ਕੋਲ ਗੋਇੰਦਵਾਲ ਸਾਹਿਬ ਇੱਕ ਗੰਗੂ ਨਾਂ ਦਾ ਸੇਠ ਆਇਆ, ਬੜਾ ਘਾਟਾ ਪੈ ਗਿਆ ਉਹਨੂੰ। ਕਿਸੇ ਨੇ ਦੱਸ ਪਾਈ ਵੀ ਜਾ ਗੁਰੂ ਬਾਬੇ ਦੇ ਦਰਬਾਰ ਗੋਇੰਦਵਾਲ ਸਾਹਿਬ, ਉੱਥੇ ਜਾ ਕੇ ਬੇਨਤੀ ਕਰ, ਸਤਿਗੁਰੂ ਸਮਰੱਥ ਹੈ, ਤੇਰੀਆਂ ਸਾਰੀਆਂ ਇੱਛਾ ਪੂਰੀਆਂ ਕਰ ਦੋ। ਸਤਿਗੁਰੂ ਦੇ ਅੱਗੇ ਬੇਨਤੀ ਕਰ, ਉਹ ਆਪਣੇ ਘਰੋਂ ਚੱਲਿਆ, ਸ਼ਾਇਦ ਅਸੀਂ ਭੁੱਲਦੇ ਨਾ ਹੋਈਏ, ਉਹਦਾ ਨਗਰ ਵੀ ਜਿਹੜਾ ਸੀ ਉਹ ਗੜ੍ਹ ਸ਼ੰਕਰੀ ਸੀ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ 'ਚ ਆ ਗਿਆ, ਆ ਕੇ ਜਦੋਂ ਸੰਗਤ ਤੱਕੀ, ਸੇਵਾਦਾਰ ਸੇਵਾ ਕਰਦੇ ਵੇਖੇ, ਇਸੇ ਤਰ੍ਹਾਂ ਗੁਰੂ ਕੇ ਪਿਆਰੇ ਸਤਿਗੁਰਾਂ ਦੇ ਬਚਨ ਸੁਣੇ, ਮੰਗਣ ਦੀ ਇੱਛਾ ਨਾ ਹੋਈ। ਮੰਗਣ ਦੀ ਇੱਛਾ ਨਾ ਬਣੀ ਮਨ ਵਿੱਚ ਵੀ ਮੈਂ ਦੁਨਿਆਵੀ ਦਾਤਾਂ ਮੰਗਦਾ ਫਿਰੂੰਗਾ, ਹੁਣ ਸਤਿਗੁਰੂ ਜਾਣੀ ਜਾਣ, ਮਾਣ ਮੰਗੂ, ਤਾਣ ਮੰਗੂ, ਧਨ ਲਕਸ਼ਮੀ ਸੁੱਤ ਦੇ। ਸਤਿਗੁਰੂ ਦੇ ਘਰੋਂ ਦੁਨਿਆਵੀ ਵੀ, ਸਤਿਗੁਰੂ ਦੇ ਘਰੋਂ ਦੁਨਿਆਵੀ ਤੇ ਨਾਲ ਅਲਾਹੀ ਦਾਤਾਂ ਵੀ ਮਿਲਦੀਆਂ ਨੇ।
सुख लोक दे सुख परलोक दे। ओ सतगुरु सारे सुखां दा दाता मंग लै भिखारी बन के, सतगुरु सारे सुखां दा दाता मंग लै भिखारी बन के, सतगुरु सारे प्यारे मंग लै भिखारी बन के, फिर प्यारे मंगी तू भिखारी बन के, प्यारे मंग लै भिखारी बन के, फिर प्यारे मंग लै भिखारी बन के। ओ मंग लै जी भिखारी बन के, मंग लै जी भिखारी बन के, ओ मंग लै जी भिखारी बन के, मंग लै जी भिखारी बन के। I know।